अच्छा सिक्का खत्म हो जाएगा। अच्छा चांदी तांबा सोना 3 शावर आ जाएंगे, लोहा भी उठ जाना। चुका लगे पक्के तगे रहने दो सामने पक्के तगे रहने दो सामने
छोटी पास शाबाश शाबाश ਹੱਥ ਧੋਲੀ ਹੈ ਭਾ ਕੀ ਹੋ ਗਿਆ ਵਧੀਆ ਬੰਦਿਆ ਉਹ ਵੇਖਿਆ ਨਹੀਂ ਜਾ ਰਿਹਾ ਤਾਂ ਹੱਥ ਧੋਣ ਨੂੰ ਆਖਣਗੇ ना कर जाओ ठीक है ਤੁਹਾਨੂੰ ਹੌਸਲਾ ਬਜ਼ੁਰਗਾਂ ਦਾ ਹੋਇਆ ਜੀ ਹਾਂਜੀ ਮੈਂ ਸਰਦਾਰ ਤੁਹਾਨੂੰ ਹੌਸਲਾ ਇੱਧਰ ਦੇ ਕਿ ਡਰਾਈਵਰ ਦੇ ਅੱਗੇ ਜੱਟ ਸਾਹਿਬ ਦੋਜ਼ਖ ਦੀ ਅੱਗ ਯਾਦ ਆਈ ਹੈ ਮੈਂ ਕਹਿੰਦਾ ਰੱਬ ਪਨਾਹ ਦੇ ਸਾਰਿਆਂ ਨਮਾਜ਼ਾਂ ਪੜ੍ਹੀਏ ਪਾਕਿਸਤਾਨ ਦੇ ਜਿਹੜੇ ਵਰਕਰ ਨੇ ਯਕੀਨ ਮੰਨੋ नहीं बन गया ਜਿਉਂ ਨੇ ਠੰਡੇ ਹੋਣਾ ਨਾ ਆਟੋਮੈਟਿਕ ਸਾਰਾ ਮਿਲ ठीक हो गया ਬਜ਼ੁਰਗ ਯਾਰ ਕੋਲ ਗਏ ਨੇ ਉਹਦੇ ਹੈ ठीक है और आपको जाए ना आराम में जाओ तो मैं कहा हाथ भेज कर दे ਨਸੀਬ ਉਹ ਵੀ ਧਰਨੇ ਵਿੱਚ ਵੱਲ उन्हें हो गया ਸਾਡੇ ਵਰਗਾ ਤੇ ਪੱਕ ਗਿਆ ਵੇ मार आपे बता नहीं कि ना आखो ले ले होने तो ले आओ अच्छा क्यों साहब अच्छा तेरा तेन कुत्ता खाना उन्होंने लोड़ कोई ਅੱਛਾ ਇਹਦਾ ਕਰੋਗੇ पाया सिक्का को सिक्का की बैटरी का ਨਹੀਂ ਇਹ ਜਿਹੜੀ ਸਾਫ਼ ਕਰਕੇ ਜਿਹੜੀ ਥੱਲੇ ਧਾਤ ਪਈ ਉਹ ਨਿਕਲੇਗੀ ਉਹ ਕੀ ਹੈ सिक्का निकलेगा होन वक्ती तौर ਤੇ ਅੱਛਾ ਬਾਅਦ ਵਿੱਚ ਉਹਨੂੰ ਫਿਰ ਕਰਨਗੇ ਬਾਜ਼ਾਰ ਦੇ ਵਿੱਚ ਨਿਆਰਿਆਂ ਦੇ ਅੱਛਾ ਉੱਥੇ ਨਿਆਰੀਆਂ ਉਹਨੂੰ ਕਹਿੰਦੇ ਨੇ ਤੇ ਉਹ ਨਾ ਸਾਫ਼ ਕਰੇਗਾ ਸਿੱਕੇ ਨੂੰ ਅੱਛਾ ਸਿੱਕਾ ਖਤਮ ਹੋ ਜਾਏਗਾ ਅੱਛਾ ਚਾਂਦੀ ਤਾਂਬਾ ਸੋਨਾ ਤਿੰਨ ਛਾਵਾਂ ਰਹਿ ਜਾਣਗੀਆਂ ਲੋਹਾ ਵੀ ਉੱਠ ਜਾਣਾ ਵਿੱਚ ਅੱਛਾ ਜੀ ਤੇ ਉਹ ਫਿਰ ਬਾਅਦ ਚ ਤਿੰਨ ਰਹਿ ਜਾਣਗੀਆਂ ਬਾਅਦ ਫਿਰ ਪਾਏਗਾ ਤਦਾਬ ਵਿੱਚ ਤਦਾਬ ਵਿੱਚ ਚਾਂਦੀ ਵੀ ਫੌਤ ਤੇ ਤਾਂਬਾ ਵੀ ਚਾਂਦੀ ਥੱਲੇ ਬਹਿ ਜਾਂਦੀ ਸਿਰਫ ਪਿਓਰ ਸੋਨਾ ਰਹਿ ਤੇ ਗਿਆ ਉਹਨਾਂ ਜਿਹੜਾ ਮਿੱਟੀ ਵਾਂਗੂ ਨਾ ਉੱਤੇ ਰਹਿ ਜਾਏਗਾ ਉਹ ਮਰਦਾ ਨਹੀਂ ਕੋਈ ਠੀਕ ਫਿਰ ਬਾਅਦ ਚ ਉਹਨੂੰ ਉਤਾਰ ਲੈਣਗੇ ਉਹਨੂੰ ਵੱਖਰੀ ਪਾ ਕੇ ਆ ਤਿੰਨ ਚਾਰ ਵਾਰੀ ਨਾ ਹੋਰ ਲੈਣਾ ਤਿੰਨ ਵਾਰੀ ਲਾ ਜਾ ਚਾਰ ਵਾਰੀ ਲਾ ਜਾ ਉੱਤੋਂ ਇੰਜੀ ਲੈ ਹਾਂ ਉਹ ਥੱਲੇ ਹੀ ਆਈਏ ਤਿੰਨ ਚਾਰ ਵਾਰੀ ਨਾ ਇੰਜੀ ਤਾਵਾਂ ਲਾਣੀਆਂ ਨੇ ਤੇ